50 ਸਾਲ ਪਹਿਲਾਂ ਸ਼ੇਅਰ ਕੀਤਾ ਸੀ ਇੱਕ ਤੁਹਾਡੀ ਨਜ਼ਰ ਅੰਬ ਅੰਬ ਹੁੰਦਾ ਤੇ ਬੇਰ ਬੇਰ ਹੁੰਦਾ ਉਸ ਨੂੰ ਤੁਸੀਂ ਦੂਸਰੇ ਦਿਨ ਜ਼ਿਕਰ ਕੀਤਾ ਬੜਾ ਪਿਆਰ ਮਿਲਿਆ ਸੀ ਕੁਝ ਉਸੇ ਤਰ੍ਹਾਂ ਦੀਆਂ ਗੱਲਾਂ ਕੁਝ ਤੁਹਾਡੇ ਲਈ ਲੈ ਕੇ ਆਇਆ ਇੱਕ ਤੇਰੇ ਨਾਮ ਬਿਨਾ ਇੱਕ ਤੇਰੇ ਨਾਮ ਬਿਨਾ ਮੈਨੂੰ ਕੌਣ ਕਮੀਨੀ ਨੂੰ ਜਾਣਦਾ ਇੱਕ ਤੇਰੇ ਨਾਮ ਬਿਨਾ ਮੈਨੂੰ ਕੌਣ ਕਮੀਨੀ ਨੂੰ ਜਾਣਦਾ ਏ ਮੇਰੇ ਗਲ ਪੱਟਾ ਤੇਰੇ ਨਾਮ ਵਾਲਾ ਮੇਰੇ ਗਲ ਪੱਟਾ ਤੇਰੇ ਨਾਮ ਵਾਲਾ ਤੇਰੇ ਨਾਮ ਨੂੰ ਜੱਗ ਸਿਆਣਦਾ ਏ ਉਹ ਤੇਰਾ ਨਾਮ ਲੈ ਕੇ ਲੰਘ ਪਾਰ ਜਾਵਾਂ ਹਾਂ ਮੈਨੂੰ ਆਸ ਹੈ ਤੇਰੇ ਨਾਮ ਦਾ ਏ ਜੀ ਮਾਨ ਸਾਹਿਬ ਕਹਿੰਦੇ ਜਿੰਨਾ ਮਰਜ਼ੀ ਸੋਹਣਾ ਕੋਈ ਹੋਵੇ ਲੱਖਾਂ ਸੋਹਣੇ ਆਏ ਪਰ ਮੇਰੇ ਸਾਈ ਦੀ ਕੋਈ ਜੁੱਤੀ ਦੇ ਮੁੱਲ ਵਰਗਾ ਨਹੀਂ ਅੱਲਾ ਪਾਕ ਦੀ ਨਜ਼ਰ ਵਿੱਚ ਕੁਝ ਨਾਹੀਂ ਅੱਲਾ ਪਾਕ ਦੀ ਨਜ਼ਰ ਵਿੱਚ ਕੁਝ ਨਾਹੀਂ ਭਾਵੇਂ ਸ਼ਕਲੋਂ ਸੂਰਤ ਦੇ ਚੰਦ ਹੋਵੇ ਕੌਡੀ ਮੁੱਲ ਨਹੀਂ ਉਹਦਾ ਖੁਦਾ ਅੱਗੇ ਭਾਵੇਂ ਕਰੂ ਨਾਲੋਂ ਦੌਲਤਮੰਦ ਹੋਵੇ ਕੱਲੇ ਇਲਮ ਨਾਲ ਨਹੀਂ ਕੱਲੇ ਇਲਮ ਨਾਲ ਨਹੀਂ ਰਾਜ਼ੀ ਰੱਬ ਹੁੰਦਾ ਭਾਵੇਂ ਕੋਲ ਕਿਤਾਬਾਂ ਦੀ ਪੰਡ ਹੋਵੇ ਲਾਡੀ ਸਾਈਂ ਤਾਂ ਉਹਨੂੰ ਪਸੰਦ ਕਰਦਾ ਲਾਡੀ ਸਾਈਂ ਤਾਂ ਉਹਨੂੰ ਪਸੰਦ ਕਰਦਾ ਸ਼ੇਰੇ ਸ਼ਾਹ ਨੂੰ ਜਿਹੜਾ ਪਸੰਦ ਹੋਵੇ ਬਾਬਾ ਮੁਰਾਦ ਸ਼ਾਹ ਨੂੰ ਜਿਹੜਾ ਪਸੰਦ ਹੋਵੇ ਸਾਈਂ ਲਾਡੀ ਸ਼ਾਹ ਜੀ ਨੂੰ ਜਿਹੜਾ ਪਸੰਦ ਹੋਵੇ ਉਹ ਬਾਬੇ ਮਾਨ ਸਾਹਿਬ ਨੂੰ ਜਿਹੜਾ ਪਸੰਦ ਹੋਵੇ ਸ਼ਰਾ ਇਸ਼ਕ ਦੀ ਪੜੋ ਤੇ ਪਤਾ ਲੱਗਦਾ ਸ਼ਰਾ ਇਸ਼ਕ ਦੀ ਪੜੋ ਤੇ ਪਤਾ ਲੱਗਦਾ ਤਖਤਾਦਾਰ ਮਨਸੂਰ ਨਾਲ ਸੱਜਦਾ ਏ ਯੂਸਫ ਸੱਜਦਾ ਮਿਸਰ ਦੇ ਤਖਤ ਉੱਤੇ ਮੂਸਾ ਪਿਆ ਕੋਹੇ ਨੂਰ ਉੱਤੇ ਸੱਜਦਾ ਏ ਧਰਤੀ ਸੱਜਦੀ ਨਾਲ ਮਦੀਨੇ ਦੇ ਜਿਹੜਾ ਤੱਕਦਾ ਰੂਹ ਨਾ ਰੱਜਦਾ ਏ ਜਿਹੜਾ ਤੱਕਦਾ ਰੂਹ ਨਾ ਰੱਜਦਾ ਏ ਉਹ ਸੱਚੀ ਗੱਲ ਉਹ ਮੈਂ ਯਾਰ ਸੁਣਾ ਦੇਵਾਂ ਨਕੋਦਰ ਸ਼ੇਰ ਸਾਈ ਨਾਲ ਸਜਦਾ ਏ ਨਕੋਦਰ ਸ਼ੇਰ ਮੇਰੇ ਲਾਡੀ ਸਾਈ ਨਾਲ ਸਜਦਾ ਏ ਨਕੋਦਰ ਸ਼ੇਰ ਬਾਬਾ ਮੁਰਾਦ ਸ਼ਾਹ ਨਾਲ ਸਜਦਾ ਏ ਮਾਨ ਸਾਹਿਬ ਕਹਿੰਦੇ ਕਿਵੇਂ ਬਸਤੀ ਬਣਦੀ ਕਿਵੇਂ ਬਸਤੀ ਬਣਦੀ ਮਸਤਾਂ ਦੀ ਜੇ ਮੋਹਰਾਂ ਸ਼ੰਕਰ ਲਾਉਂਦੇ ਵੈਸੇ ਤੇ ਹਰ ਇੱਕ ਪੀਰ ਫਕੀਰ ਦਾ ਆਪਣਾ ਆਪਣਾ ਰੁਤਬਾ ਹੈ ਇਹ ਮੇਰੇ ਸਾਈ ਨੂੰ ਐਡਾ ਵੱਡਾ ਰੁਤਬਾ ਕਿਉਂ ਦਿੱਤਾ ਕਿਉਂ ਨਕੋਦਰ ਸ਼ਹਿਰ ਹੀ ਕਿਉਂ ਮਸ਼ਹੂਰ ਹੋਇਆ ਇੰਨਾ ਕਿਸੇ ਵਜ੍ਹਾ ਕਾਰਨ ਕਿਉਂਕਿ ਉੱਥੇ ਮੇਰੇ ਸਾਈ ਦਾ ਡੇਰਾ ਹੈ ਉੱਥੇ ਮੇਰੇ ਸਾਈ ਦੇ ਕਦਮ ਪਏ ਕਿਵੇਂ ਬਸਤੀ ਬਣਦੀ ਨਾਥਾਂ ਦੀ ਕਿਵੇਂ ਬਸਤੀ ਬਣਦੀ ਮਸਤਾਂ ਦੀ ਜੇ ਮੋਹਰਾਂ ਸ਼ੰਕਰ ਲਾਉਂਦੇ ਨਾ ਕਿਹਨੇ ਪੁੱਛਣਾ ਸੀ ਸ਼ਹਿਰ ਨਕੋਦਰ ਨੂੰ ਕਿਹਨੇ ਪੁੱਛਣਾ ਸੀ ਸ਼ਹਿਰ ਨਕੋਦਰ ਨੂੰ ਜੇ ਲਾਡੀ ਸਾਈ ਇੱਥੇ ਆਉਂਦੇ ਨਾ ਸ਼ੇਰੇ ਸ਼ਾਹ ਇੱਥੇ ਆਉਂਦੇ ਨਾ ਬਾਬਾ ਮੁਰਾਦ ਸ਼ਾਹ ਇੱਥੇ ਆਉਂਦੇ ਨਾ ਸਾਰੇ ਕੁਝ ਨਾ ਕੁਝ ਲੈਣ ਬੈਠੇ ਹੋ ਜੇ ਕੁਝ ਲੈਣਾ ਹੈ ਤਾਲੀ ਲਗਾ ਕੇ ਕੀ ਕਹਿਣਾ ਹੈ ਲਾਡੀ ਸਾਈ ਕੋਲ ਮੰਗੋ ਜਿਹੜਾ ਸਾਰੇ ਅੰਦੇ ਨਾ ਲਾਡੀ ਸਾਈ ਕੋਲ ਮੰਗੋ ਜਿਹੜਾ ਸਾਰੇ ਅੰਦੇ ਨਾ ਲਾਡੀ ਸਾਈ ਕੋਲ ਮੰਗੋ ਜਿਹੜਾ ਸਾਰੇ ਅੰਦੇ ਨਾ ਲਾਡੀ ਸਾਈ ਕੋਲ ਮੰਗੋ ਉਹ ਜਿਹੜਾ ਸਾਰੇ ਅੰਦੇ ਨਾ ਲਾਡੀ ਸਾਈ ਕੋਲ ਮੰਗੋ ਜਿਹੜਾ ਸਾਰੇ ਅੰਦੇ ਨਾ ਲਾਡੀ ਸਾਈ ਕੋਲ ਮੰਗੋ ਜਿਹੜਾ ਸਾਰੇ ਅੰਦੇ ਨਾ ਤਾਲੀ ਲਗਾ ਕੇ ਜਿਹੜੇ ਜਿਹੜੇ ਸਾਈ ਨਾਲ ਪਿਆਰ ਕਰਦੇ ਦੋਨੇ ਉੱਪਰ ਖੜ ਕਰਕੇ ਜਿਹੜੇ ਮੁਰਾਦ ਸ਼ਾਹ ਸਰਕਾਰਾਂ ਨਾਲ ਪਿਆਰ ਕਰਦੇ ਲਾਡੀ ਸਾਈ ਕੋਲ ਮੰਗੋ ਜਿਹੜਾ ਸਾਰਿਆਂ ਨੂੰ ਦਿੰਦਾ ਲਾਡੀ ਸਾਈ
ਗੱਲਾਂ ਦਾ ਕੋਈ ਮਤਲਬ ਹੈ ਕੋਈ ਵਜ੍ਹਾ ਹੈ ਜੇ ਸਾਈਂ ਜੀ ਨਾਲ ਪਿਆਰ ਹੈ ਜੇ ਸਾਈਂ ਜੀ ਨਾਲ ਪਿਆਰ ਹੈ ਤਾਰੀ ਕਰ ਲਾਡੀ ਸਾਈਂ ਕੋਲ ਮੰਗੋ ਜਿਹੜਾ ਸਾਰਿਆਂ ਨੂੰ ਦਿੰਦਾ ਸਾਈਂ ਦਾ ਏ
कर देता है कोई बंगा नहीं सकता कोई बंगा नहीं सकता नहीं सकता मुश्किल हल कर देता है कोई मुका नहीं सकता मुश्किल हल कर देता है कोई बंगा नहीं सकता एक थोड़ा जा ਪੁੱਲਾ ਨੱਚਣੇ ਦਾ ਦੱਸੋ ਕੀ ਸਬਬ ਹੋ ਗਿਆ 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 ਸਾਈ ਜੀ ਮਾਨ ਸਾਹਿਬ ਮੇਰੀ ਕੁੱਲ ਤਰ ਜਾਣੀ ਮੇਰੀ ਕੁੱਲ ਤਰ ਜਾਣੀ ਜੇ ਮੇਰੇ ਸਾਈ ਦੀ ਨਜ਼ਰ ਹੋ ਗਈ ਮੇਰੇ ਮੁਰਸ਼ਦ ਦਾ ਕਰਮ ਪੁੱਲਾ ਨੱਚਣੇ ਦਾ ਦੱਸੋ ਕੀ ਸਬਬ ਹੋ ਗਿਆ ਪੁੱਲਾ ਨੱਚਣੇ ਦਾ ਦੱਸੋ ਕੀ ਸਬਬ ਹੋ ਗਿਆ ਹੇਲ ਕਰ
जकारा सही लाठी शाह सरकार दा शेफ फटा की जी सब शेफ स्नैप सही जी सो बहुत बहुत मुबारक मेले दी एक बार जोरदार ताड़ियां बंटी कवाल जिन्होंने बहुत अच्छी कवाली दे नाल महफल नु समाप्त कीता आज दी महफल नु समाप्त कीता ते बहुत बहुत मुबारक थोड़ा रास्ता खाली कर दो पीछे पीछे हो जाओ ते इस तरह ही सवेरे 7 बजे ठीक दाता जी दा मेला फिर शुरू हो जाना है बहुत सारे कलाकार हाजिरी देंगे तो ठीक 10 बजे दरबार के सेवादार मान साहब हाजिरी देंगे तो इस तरह ही प्यार सत्कार के नाल सवेरे भी आप मेले का आनंद मानना है और ख्वाजा के दीवाने भी आए हैं अजमेर से मैं उनका भी बहुत बहुत हार्दिक स्वागत करता हूँ नादर अली शाह जी ख्वाजा गरीब नवाज के दीवाने उनका भी स्वागत है बिल्कुल बोल साचे दरबार की जलेगी जब लाश मेरी रंग चिता का कितना लाल होगा अरे कफन उठा के देख लेना अंग अंग पे लाठी शाह का नाम होगा नाम होगा नाम होगा सो बहुत बहुत मुबारक मेले दिया सारे नु सो प्लीज थोड़ा रास्ता खाली कर दियो जय हो बाबा मुराद शाह जिंदाबाद साईं लाठी शाह सरकार जिंदाबाद सो थोड़ा रास्ता खाली कर दियो प्लीज इस तरह ही फिर सवेरे 7 बजे दाता जी का मेला फिर शुरू होएगा तद तक लिए रब राखा जय मस्तान दी जय पीरां दी स्टेन स्टूडियो और सनी बहुत अच्छी फोटोग्राफी कर रहे हैं सेवादार और बिट्टू साउंड मैं सारे का बहुत बहुत शुक्रगुजार हाँ बहुत अच्छी ड्यूटी सबने निभाई जय साइया दी जय मस्तान दी